आकाशवाणी जलंधर ए खबरां दे नाल मैं सरबजीत कौर पहला खास खबरां नागरिकां च देशभक्ति दी भावना भरन लई हर घर तिरंगा मुहिम अज शुरू हो गई है। प्रधानमंत्री नरेंद्र मोदी ने लोकां नूं देश ते लोकां दरमियान रिश्ते नूं मजबूत बनाउण लई हर घर तिरंगा मुहिम नूं हमायत देण दी अपील कीती है। राष्ट्रपति द्रौपदी मुर्मू 77वें स्वतंत्रता दिवस तों पहलां दी शाम कल राष्ट्र दे नाल संबोधन देणगे। केंद्र खुले बाजार च विक्री स्कीम तहत ई नीलामिया राही 50 लाख मीट्रिक टन कणक ते 25 लाख मीट्रिक टन चौल जारी करेगा। क्रिकेट विच अमरीका दे फ्लोरिडा विखे भारत ते वेस्ट इंडीज दरमियान पंजवां ते अंतिम 2020 मैच होण जा रहा है। नागरिकां अंदर देशभक्ति दी भावना पैदा करन लई हर घर तिरंगा मुहिम दी अज शुरुआत हुई है। प्रधानमंत्री नरेंद्र मोदी ने सारयां नूं 13 तों 15 अगस्त दरमियान हर घर तिरंगा मुहिम विच हिस्सा लैण दी अपील कीती है। उन्होंने लोकां नूं तिरंगे दे नाल अपणियां फोटोआं हरघरतिरंगा.com ते अपलोड करन लई कहा है। प्रधानमंत्री ने कहा कि तिरंगा आजादी ते राष्ट्रीय एकता दी भावना दा प्रतीक है। उन्हां कहा कि तिरंगे नाल हर भारती दा भावनात्मक संबंध है अते राष्ट्रीय तरक्की लई होर सख्त मेहनत करन लई प्रेरित करदा है। हुण तक 6 लाख तों वध लोक तिरंगे नाल सेल्फी अपलोड कर चुके ने। प्रधानमंत्री ने हर घर तिरंगा लहर दी भावना नाल हर किसे नूं अपने सोशल मीडिया खात्यां दी डीपी बदलण दी भी अपील कीती है। उन्हां ने लोकां नूं इस निवेकले उपराले लई हमायत देण लई कहा जो देश अते लोकां दरमियान रिश्ते नूं डूंघा करेगा। केंद्रीय सभ्याचार मंत्रालय ने कहा कि हर कोई तिरंगे दे नाल अपनी सेल्फी अपलोड करके इस मुहिम विच हिस्सा ले सकदा है। मंत्रालय ने कहा कि सरकार 13 तो 15 अगस्त तक आजादी का अमृत महोत्सव तहत हर घर तिरंगा मुहिम मना रही है। इस मुहिम का उद्देश्य सहयोगी अते वधी हुई जन भागीदारी नाल आजादी का अमृत महोत्सव मनाउणा है। इस पहलकदमी दे हिस्से वजों डाक विभाग लोकां नूं उच्च गुणवत्ता वाले राष्ट्रीय झंडे वेचण अते वंडण लई जिम्मेवार मनोनीत संस्था वजों काम कर रहा है। कल नवी दिल्ली विच एक प्रेस कांफ्रेंस नूं संबोधन करदिआं सभ्याचारक सकत्तर गोविंद मोहन ने कहा कि डाक विभाग ने इस साल 2,50,00,000 झंडियां दी मांग रखी है अते 55 लाख झंडे पहलां ही डाक घरां राहीं भेजे जा चुके ने। उन्हां कहा कि कपड़ा मंत्रालय पहलां ही राजां नूं 1,30,00,000 झंडे भेज चुका है। श्री मोहन ने कहा कि राजां विच स्वयं सहायता समूहां द्वारा करोड़ां झंडे भी तैयार किए जा रहे ने जो झंडे दे निर्माण विच आत्म निर्भरता दे रुझान नूं दर्शाउंदे ने। प्रधानमंत्री नरेंद्र मोदी ने आकाशवाणी ते मन की बात ते ताजा अंक विच हर घर तिरंगा परंपरा नूं जारी रखण दा सदा दित्ता सी जिसने पिछले साल बहुत सफलता ते जन भागीदारी हासिल कीती सी। प्रधानमंत्री नरेंद्र मोदी 15 अगस्त नूं दिल्ली दे लाल किले तों 77वें स्वतंत्रता दिवस दे जश्ना विच देश दी अगवाई करनगे। ओ राष्ट्रीय झंडा लहराउणगे अते लाल किले तों राष्ट्र नूं संबोधन करनगे। इस साल दा स्वतंत्रता दिवस आजादी का अमृत महोत्सव समारोह दी समाप्ति करेगा जिसकी शुरुआत प्रधानमंत्री ने 12 मार्च 2021 नूं गुजरात दे अहमदाबाद स्थित साबरमती आश्रम तों कीती सी। इस साल स्वतंत्रता दिवस मनाउण लई कई नवीं पहलकदमियां कीतियां गईआं ने। पिछले साल दे मुकाबले इस बार वड्डी गिणती विच मेहमानां नूं सद्या गया है। देश भर तों वख-वख पेशियां दे लगभग 1,800 विशेष मेहमानां नूं उन्हां दे जीवन साथी समेत बुलाया गया है। इह पहल सरकार दे जन भागीदारी दे संकल्प दे अनुसार इन्हां विशेष मेहमानां विच उत्साहित पिंडां दे 400 तों वध सरपंचां किसान उत्पादक संगठन स्कीम दे 250 मैंबरां प्रधानमंत्री किसान सम्मान निधि योजना दे 50 प्रधानमंत्री कौशल विकास योजना दे 50 अते नवी पार्लियामेंट इमारत समेत केंद्रीय न्यू विस्टा प्रोजेक्ट दे 50 श्रमयोगी शामिल ने। हर राज अते केंद्र प्रबंधित प्रदेश दे 75 जोड़ियां नूं उन्हां दे रवायती पहरावे विच लाल किले विच समारोह दे गवाह बनण लई भी सद्दा दित्ता गया है। राष्ट्रपति द्रौपदी मुर्मू भलके स्वतंत्रता दिवस तों पहली शाम राष्ट्र नूं संबोधन करनगे। इस नूं शामी 7 बजे तों हिंदी विच आकाशवाणी दे पूरे राष्ट्रीय नेटवर्क अते सारे दूरदर्शन चैनलां ते प्रसारित कीता जाएगा अते इस तों बाद अंग्रेजी विच इसदा प्रसारण होएगा। बाद विच दूरदर्शन दे खेतरी चैनलां ते इस दे तर्जमे दा प्रसारण कीता जाएगा। आकाशवाणी अपने खेतरी नेटवर्क ते राती 9:30 बजे खेतरी भाषावां च इसदा प्रसारण करेगा।
ਸੂਖਮ ਛੋਟੇ ਤੇ ਦਰਮਿਆਨੇ ਉਦਮਾਂ ਬਾਰੇ ਮੰਤਰਾਲੇ ਨੇ 50 ਖਾਦੀ ਕਾਰੀਗਰਾਂ ਅਤੇ 18 ਵੱਖ ਵੱਖ ਕਾਰੋਬਾਰਾਂ ਤੋਂ 62 ਕਾਰੀਗਰਾਂ ਨੂੰ ਇਸ ਸਾਲ ਨਵੀਂ ਦਿੱਲੀ ਵਿਚ ਲਾਲ ਕਿਲੇ ਵਿਖੇ ਸਵਤੰਤਰਤਾ ਦਿਵਸ ਜਸ਼ਨਾਂ ਚ ਹਿੱਸਾ ਲੈਣ ਲਈ ਸੱਦਾ ਦਿੱਤਾ ਏ ਮੰਤਰਾਲੇ ਨੇ ਕਿਹਾ ਕਿ ਦੇਸ਼ ਭਰ ਤੋਂ ਖਾਦੀ ਕਾਰੀਗਰਾਂ ਅਤੇ ਵਿਸ਼ਵਕਰਮਾਵਾਂ ਨੂੰ ਸੱਦਾ ਦੇਣ ਲਈ ਇਹ ਪਹਿਲਕਦਮੀ ਦੇਸ਼ ਨਿਰਮਾਣ ਚ ਆਪਣਾ ਯੋਗਦਾਨ ਪਾਉਣ ਵਾਲਿਆਂ ਨੂੰ ਧੰਨਵਾਦ ਪ੍ਰਗਟਾਉਣ ਲਈ ਕੀਤੀ ਗਈ ਏ ਕਸ਼ਮੀਰ ਵਾਦੀ ਵਿਚ ਉਪ ਰਾਜਪਾਲ ਮਨੋਜ ਸਿਨਹਾ ਨੇ ਅੱਜ ਸ੍ਰੀਨਗਰ ਚ ਕਸ਼ਮੀਰ ਇੰਟਰਨੈਸ਼ਨਲ ਕਨਵੈਨਸ਼ਨ ਸੈਂਟਰ ਤੋਂ ਬੋਟੈਨੀਕਲ ਗਾਰਡਨ ਤੱਕ ਤਿਰੰਗਾ ਯਾਤਰਾ ਨੂੰ ਝੰਡੀ ਦਿਖਾ ਕੇ ਰਵਾਨਾ ਕੀਤਾ ਅਤੇ ਵਾਕਥਾਨ ਚ ਹਜ਼ਾਰਾਂ ਉਤਸ਼ਾਹਿਤ ਨਾਗਰਿਕਾਂ ਨਾਲ ਸ਼ਾਮਲ ਹੋਏ ਇਸ ਮੌਕੇ ਬੋਲਦਿਆਂ ਉਪ ਰਾਜਪਾਲ ਨੇ ਕਿਹਾ ਕਿ ਤਿਰੰਗਾ ਸਵਤੰਤਰਤਾ ਸੰਗਰਾਮੀਆਂ ਅਤੇ ਸ਼ਹੀਦਾਂ ਦੇ ਸੁਪਨਿਆਂ ਨੂੰ ਦਰਸਾਉਂਦਾ ਏ ਉਨ੍ਹਾਂ ਕਿਹਾ ਕਿ ਉਹ ਉਨ੍ਹਾਂ ਸਾਰੀਆਂ ਮਹਾਨ ਸ਼ਖਸੀਅਤਾਂ ਅੱਗੇ ਸੀਸ ਨਵਾਉਂਦੇ ਨੇ ਜਿਨ੍ਹਾਂ ਨੇ ਵਡਮੁੱਲਾ ਯੋਗਦਾਨ ਪਾਇਆ ਅਤੇ ਦੇਸ਼ ਦੀ ਤਰੱਕੀ ਤੇ ਖੁਸ਼ਹਾਲੀ ਲਈ ਆਪਣੇ ਆਖਰੀ ਸਾਹ ਤੱਕ ਲੜਦੇ ਰਹੇ ਇਹ ਖਬਰਾਂ ਤੁਸੀਂ ਆਕਾਸ਼ਵਾਣੀ ਜਲੰਧਰ ਤੋਂ ਸੁਣ ਰਹੇ ਹੋ ਵਿਦੇਸ਼ ਮੰਤਰੀ ਡਾ ਐਸ ਜੈਸ਼ੰਕਰ ਨੇ ਆਉਂਦੀ G20 ਮੀਟਿੰਗ ਵਿਚ ਜਲਵਾਯੂ ਲਈ ਰਕਮਾਂ ਜੁਟਾਉਣ ਦੇ ਮੁੱਦਿਆਂ ਲਈ ਜ਼ੋਰ ਪਾਇਆ ਹੈ ਤਾਂ ਜੋ ਅਨਿਸ਼ਚਿਤਤਾ ਖਤਮ ਹੋ ਸਕੇ ਆਕਾਸ਼ਵਾਣੀ ਨਾਲ ਇਕ ਖਾਸ ਇੰਟਰਵਿਊ ਵਿਚ ਮੰਤਰੀ ਨੇ ਕਿਹਾ ਕਿ ਜਲਵਾਯੂ ਲਈ ਰਕਮਾਂ ਜੁਟਾਉਣ ਤੋਂ ਇਲਾਵਾ ਕਈ ਵਿਕਾਸਸ਼ੀਲ ਦੇਸ਼ ਫੰਡਾਂ ਦੀ ਘਾਟ ਕਰਕੇ ਨਿਰੰਤਰ ਰਹਿਣਯੋਗ ਵਿਕਾਸ ਟੀਚੇ ਹਾਸਲ ਕਰਨ ਚ ਨਾਕਾਮ ਰਹੇ ਨੇ ਡਾ ਜੈਸ਼ੰਕਰ ਨੇ ਕਿਹਾ ਕਿ ਭਾਰਤ ਇਨ੍ਹਾਂ ਨੁਕਤਿਆਂ ਨੂੰ ਆਉਂਦੀ G20 ਮੀਟਿੰਗ ਚ ਰਖੇਗਾ ਉਨ੍ਹਾਂ ਜ਼ੋਰ ਦੇ ਕੇ ਕਿਹਾ ਕਿ ਭਾਰਤ ਵਿਸ਼ਵ ਨਾਲ ਵਧੇਰੇ ਦ੍ਰਿੜ ਅਤੇ ਰਾਸ਼ਟਰੀ ਹਿਤਾਮੁਖੀ ਪਹੁੰਚ ਨਾਲ ਕੰਮ ਕਰ ਰਿਹਾ ਹੈ ਮੰਤਰੀ ਨੇ ਕਿਹਾ ਕਿ ਦੇਸ਼ ਦੇ ਹਿੱਤ ਕੁਝ ਸਿਧਾਂਤਕ ਕਾਰਨਾਂ ਕਰਕੇ ਅਕਸਰ ਕੁਰਬਾਨ ਕੀਤੇ ਜਾਂਦੇ ਸਨ ਉਨ੍ਹਾਂ ਕਿਹਾ ਕਿ ਇਹ ਇਕ ਅਜਿਹਾ ਯੁੱਗ ਸੀ ਜਦੋਂ ਸਾਡੀਆਂ ਸਮਰੱਥਾਵਾਂ ਸੀਮਿਤ ਸਨ ਤੇ ਅਸੀਂ ਰਾਸ਼ਟਰੀ ਹਿੱਤਾਂ ਨੂੰ ਹਮੇਸ਼ਾ ਪਹਿਲਾਂ ਨਹੀਂ ਸੀ ਰੱਖਦੇ ਪਰ ਉਨ੍ਹਾਂ ਕਿਹਾ ਕਿ ਇਹ ਬੀਤੇ ਦਿਨਾਂ ਦੀ ਗੱਲ ਏ ਉਨ੍ਹਾਂ ਜ਼ੋਰ ਦੇ ਕੇ ਕਿਹਾ ਕਿ ਨਰੇਂਦਰ ਮੋਦੀ ਸਰਕਾਰ ਹਮੇਸ਼ਾ ਦੇਸ਼ ਦੇ ਹਿੱਤਾਂ ਨੂੰ ਕੇਂਦਰ ਚ ਰੱਖਦਿਆਂ ਵਿਸ਼ਵ ਨਾਲ ਕੰਮ ਕਰਦੀ ਏ ਡਾ ਜੈਸ਼ੰਕਰ ਨੇ ਗੁੱਟ ਨਿਰਲੇਪਤਾ ਦੇ ਇਤਿਹਾਸਕ ਮਹੱਤਤਾ ਬਾਰੇ ਗੱਲ ਕੀਤੀ ਤੇ ਇਸ ਨੂੰ ਅਜਿਹੇ ਸਮੇਂ ਭਾਰਤ ਦੀ ਸਵਤੰਤਰਤਾ ਦੇ ਦ੍ਰਿੜ ਨਿਸ਼ਚੇ ਦਾ ਸਾਕਾਰ ਰੂਪ ਦਸਿਆ ਜਦੋਂ ਇਸ ਦੀਆਂ ਸਮਰੱਥਾਵਾਂ ਸੀਮਿਤ ਸਨ ਉਨ੍ਹਾਂ ਨੇ ਗੁੱਟ ਨਿਰਲੇਪਤਾ ਦੇ ਯੁੱਗ ਤੋਂ ਹੁਣ ਮੌਜੂਦਾ ਆਲਮੀ ਪਰਿਪੇਖ ਚ ਇਕ ਵੱਖਰੇ ਦ੍ਰਿੜ ਨਿਸ਼ਚੇ ਵਾਲੇ ਤੇ ਰਾਸ਼ਟਰੀ ਹਿੱਤਾਂ ਤੋਂ ਸੰਚਾਲਿਤ ਪਹੁੰਚ ਵੱਲ ਵਧਣ ਤੇ ਚਾਨਣਾ ਪਾਇਆ ਇਸ ਖਾਸ ਇੰਟਰਵਿਊ ਨੂੰ ਅੱਜ ਰਾਤੀ 9:15 ਤੇ 100.1 FM ਗੋਲਡ ਚੈਨਲ ਅਤੇ ਵਾਧੂ ਫ੍ਰੀਕੁਐਂਸੀਆਂ ਤੇ ਸੁਣਿਆ ਜਾ ਸਕਦਾ ਹੈ ਕੇਂਦਰ ਨੇ ਘਰੇਲੂ ਅਤੇ ਖੁੱਲ੍ਹੇ ਬਾਜ਼ਾਰ ਵਿਚ ਵਿਕਰੀ ਸਕੀਮ OMSST ਸਕੀਮ ਤਹਿਤ ਈ ਨਿਲਾਮੀ ਰਾਹੀਂ 50 ਲੱਖ ਮੀਟ੍ਰਿਕ ਟਨ ਕਣਕ ਅਤੇ 25 ਲੱਖ ਮੀਟ੍ਰਿਕ ਟਨ ਚੌਲ ਜਾਰੀ ਕਰਨ ਦਾ ਫੈਸਲਾ ਕੀਤਾ ਏ ਚੌਲਾਂ ਦੀ ਰਾਖਵੀ ਕੀਮਤ 200 ਰੁਪਏ ਪ੍ਰਤੀ ਕੁਇੰਟਲ ਘਟਾਈ ਗਈ ਏ ਜਿਸ ਦੀ ਪ੍ਰਭਾਵੀ ਕੀਮਤ ਹੁਣ 2,900 ਰੁਪਏ ਪ੍ਰਤੀ ਕੁਇੰਟਲ ਹੋ ਗਈ ਏ ਖੁਰਾਕ ਅਤੇ ਜਨਤਕ ਵੰਡ ਵਿਭਾਗ ਨੇ ਕਿਹਾ ਕਿ ਇਸ ਸਕੀਮ ਰਾਹੀਂ ਕਣਕ ਤੇ ਚੌਲਾਂ ਦੀ ਪੇਸ਼ਕਸ਼ ਕਰਨ ਦੇ ਕਦਮ ਦਾ ਉਦੇਸ਼ ਬਾਜ਼ਾਰ ਦੀਆਂ ਕੀਮਤਾਂ ਨੂੰ ਸਥਿਰ ਕਰਨਾ ਮਹਿੰਗਾਈ ਨੂੰ ਕੰਟਰੋਲ ਕਰਨਾ ਤੇ ਅਨਾਜ ਦੀ ਉਪਲਬਧਤਾ ਨੂੰ ਵਧਾਉਣਾ ਏ ਲੱਦਾਖ ਵਿਚ ਰਾਜ ਦਾ ਸੈਰ ਸਪਾਟਾ ਵਿਭਾਗ ਰੂਟਸ ਲੱਦਾਖ ਪੇਂਡੂ ਵਿਕਾਸ ਤੇ ਪੰਚਾਇਤ ਰਾਜ ਵਿਭਾਗ ਜੰਗਲੀ ਜੀਵ ਵਿਭਾਗ ਸਿੱਖਿਆ ਵਿਭਾਗ ਅਤੇ ਸਥਾਨਕ ਔਰਤਾਂ ਦੇ ਸਵੈ ਸਹਾਇਤਾ ਸਮੂਹਾਂ ਨਾਲ ਰਲ ਕੇ ਹੋਲੀਆਲ ਦਰਾਸ ਸਿੱਖੇ ਮਿਸ਼ਨ ਟਰੈਵਲ ਫਾਰ ਲਾਈਫ ਅਤੇ ਮੇਰੀ ਮਾਟੀ ਮੇਰਾ ਦੇਸ਼ ਮੁਹਿੰਮ ਤਹਿਤ ਇਕ ਜਾਗਰੂਕਤਾ ਅਤੇ ਸਵੱਛਤਾ ਅਭਿਆਨ ਦਾ ਪ੍ਰਬੰਧ ਕਰ ਰਿਹੈ ਭਾਰਤੀ ਮੌਸਮ ਵਿਭਾਗ ਨੇ ਪੇਸ਼ੀਨਗੋਈ ਕੀਤੀ ਏ ਕਿ ਭਲਕੇ ਤੱਕ ਹਿਮਾਚਲ ਪ੍ਰਦੇਸ਼ ਬਿਹਾਰ ਉਪ ਹਿਮਾਲਿਆ ਪੱਛਮੀ ਬੰਗਾਲ ਅਤੇ ਸਿੱਕਿਮ ਵਿਚ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਜਾਰੀ ਰਹੇਗੀ ਅਗਲੇ 4 ਦਿਨਾਂ ਦੌਰਾਨ ਉੱਤਰਾਖੰਡ ਵਿਚ ਵੀ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਜਾਰੀ ਰਹਿਣ ਦੀ ਸੰਭਾਵਨਾ ਏ ਮੌਸਮ ਵਿਭਾਗ ਨੇ ਅਗਲੇ 2 ਦਿਨਾਂ ਦੌਰਾਨ ਅਰੁਣਾਚਲ ਪ੍ਰਦੇਸ਼ ਅਸਾਮ ਮੇਘਾਲਿਆ ਨਾਗਾਲੈਂਡ ਮਣੀਪੁਰ ਮਿਜ਼ੋਰਮ ਤੇ ਤ੍ਰਿਪੁਰਾ ਵਿਚ ਭਾਰੀ ਬਾਰਿਸ਼ ਦੀ ਪੇਸ਼ੀਨਗੋਈ ਕੀਤੀ ਏ ਕ੍ਰਿਕਟ ਵਿਚ ਭਾਰਤੀ ਟੀਮ ਅੱਜ ਫਲੋਰੀਡਾ ਦੇ ਲੌਡਰਹਿਲ ਵਿਚ ਵੈਸਟ ਇੰਡੀਜ਼ ਖਿਲਾਫ਼ 5ਵਾਂ 2020 ਮੈਚ ਖੇਡਣ ਜਾ ਰਹੀ ਏ ਦੋਵੇਂ ਟੀਮਾਂ ਨੇ 2-2 ਮੈਚ ਜਿੱਤੇ ਨੇ ਅਤੇ ਸੀਰੀਜ਼ ਫਿਲਹਾਲ 2-2 ਨਾਲ ਬਰਾਬਰ ਏ ਮੈਚ ਭਾਰਤੀ ਸਮੇਂ ਅਨੁਸਾਰ ਰਾਤੀ 8 ਵਜੇ ਸ਼ੁਰੂ ਹੋਏਗਾ 2-0 ਨਾਲ ਪਛੜਨ ਤੋਂ ਬਾਅਦ ਭਾਰਤ ਨੇ ਲਗਾਤਾਰ 2 ਮੈਚ ਜਿੱਤ ਕੇ ਸੀਰੀਜ਼ ਵਿਚ ਸ਼ਾਨਦਾਰ ਵਾਪਸੀ ਕੀਤੀ ਏ ਨਾਗਰਿਕਾਂ ਚ ਦੇਸ਼ ਭਗਤੀ ਦੀ ਭਾਵਨਾ ਭਰਨ ਲਈ ਹਰ ਘਰ ਤਿਰੰਗਾ ਮੁਹਿੰਮ ਅੱਜ ਸ਼ੁਰੂ ਹੋ ਗਈ ਏ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਲੋਕਾਂ ਨੂੰ ਦੇਸ਼ ਤੇ ਲੋਕਾਂ ਦਰਮਿਆਨ ਰਿਸ਼ਤੇ ਨੂੰ ਮਜ਼ਬੂਤ ਬਣਾਉਣ ਲਈ ਹਰ ਘਰ ਤਿਰੰਗਾ ਮੁਹਿੰਮ ਨੂੰ ਹਮਾਇਤ ਦੇਣ ਦੀ ਅਪੀਲ ਕੀਤੀ ਏ ਰਾਸ਼ਟਰਪਤੀ ਦ੍ਰੌਪਦੀ ਮੁਰਮੂ 77ਵੇਂ ਸਵਤੰਤਰਤਾ ਦਿਵਸ ਤੋਂ ਪਹਿਲਾਂ ਦੀ ਸ਼ਾਮ ਕੱਲ੍ਹ ਰਾਸ਼ਟਰ ਦੇ ਨਾਂ ਸੰਬੋਧਨ ਦੇਣਗੇ ਕੇਂਦਰ ਖੁੱਲ੍ਹੇ ਬਾਜ਼ਾਰ ਚ ਵਿਕਰੀ ਸਕੀਮ ਤਹਿਤ ਈ ਨਿਲਾਮੀਆਂ ਰਾਹੀਂ 50 ਲੱਖ ਮੀਟ੍ਰਿਕ ਟਨ ਕਣਕ ਤੇ 25 ਲੱਖ ਮੀਟ੍ਰਿਕ ਟਨ ਚੌਲ ਜਾਰੀ ਕਰੇਗਾ ਤੇ ਕ੍ਰਿਕਟ ਵਿਚ ਅਮਰੀਕਾ ਦੇ ਫਲੋਰੀਡਾ ਵਿਖੇ ਭਾਰਤ ਤੇ ਵੈਸਟ ਇੰਡੀਜ਼ ਦਰਮਿਆਨ 5ਵਾਂ ਤੇ ਅੰਤਿਮ 2020 ਮੈਚ ਹੋਣ ਜਾ ਰਿਹੈ ਆਕਾਸ਼ਵਾਣੀ ਜਲੰਧਰ ਤੋਂ ਖਬਰਾਂ ਖਤਮ ਹੋਈਆਂ